ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮੱਟ ਸ਼ੇਰ ਵਾਲਾ। ਅੱਜ ਮਿੱਤਰੋ ਕਿਸਾਨਾਂ ਨਾਲ ਗਏ ਸੀ ਧਰਨੇ 'ਤੇ, ਅਤੇ ਸਾਡੇ ਪਿੰਡ ਦੇ ਬੱਸ ਸਟੈਂਡ 'ਤੇ ਜਿੱਦਾਂ ਅਸੀਂ ਖੜ੍ਹੇ ਤਾਂ ਉੱਥੇ ਸਾਡੇ ਪਿੰਡ ਦੇ ਦੋ ਤਕੜੇ ਜ਼ਿਮੀਂਦਾਰਾਂ ਦੇ ਮੁੰਡੇ ਖੜ੍ਹੇ ਸੀਗੇ ਅਤੇ ਦਾਰੂ ਨਾਲ ਫੁੱਲ ਸੀਗੇ। ਮੈਨੂੰ ਕਹਿੰਦੇ ਕਿੱਥੋਂ ਆਇਓ? ਮੈਂ ਕਿਹਾ ਜੀ ਧਰਨੇ ਤੋਂ। ਦੰਦ ਕੱਢ ਕੇ ਹੱਥਾਂ 'ਤੇ ਹੱਥ ਮਾਰ ਕੇ ਮੈਨੂੰ ਕਹਿੰਦਾ, ਭੈਣ ਹੈ ਬਹੁਤ, ਤੇਰੇ ਕੋਲ 50 ਕਿੱਲਿਆਂ ਦਾ ਟੱਕ ਹੈ। ਬੜਾ ਦੁੱਖ ਲੱਗਿਆ ਯਾਰ। ਕਹਿੰਦਾ ਤੇਰੇ ਕੋਲ ਜ਼ਮੀਨ ਇੱਕ ਖੁੱਡ ਹੈ ਨਹੀਂ। ਮੰਨਦਾ ਮੈਂ ਮੇਰੇ ਕੋਲ ਜ਼ਮੀਨ ਇੱਕ ਖੁੱਡ ਹੈ ਨਹੀਂ, ਇਹ ਮੈਨੂੰ ਵੀ ਪਤਾ ਹੈ। ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਜ਼ਰੂਰ ਆ, ਜ਼ਮੀਰ ਮੇਰੀ ਜਾਗਦੀ ਹੈ ਹਾਲੇ, ਕਿਉਂਕਿ ਮੈਨੂੰ ਪਤਾ ਹੈ ਪੂਰੇ 23-24 ਸਾਲ ਮੇਰਾ ਬਾਪੂ ਘੁੱਕਰ ਕਿਆਂ ਨਾਲ, ਸਾਧੂ ਸਾਨੇ ਕਿਆਂ ਨਾਲ, ਜੱਗਰ ਕਿਆਂ ਨਾਲ ਸੀਰੀ ਰਲਦਾ ਰਿਹਾ, ਅਤੇ ਜੱਟ ਅਤੇ ਸੀਰੀ ਦੀ ਸਾਂਝ ਦੁੱਖ ਸੁੱਖ ਦੀ ਸਾਂਝ ਹੁੰਦੀ ਆ। ਜਿਹੜੀ ਗੱਲ ਜੱਟ ਸੀਰੀ ਨੂੰ ਦੱਸੂਗਾ ਉਹ ਮੈਂ ਲੱਗਦਾ ਘਰ ਨਹੀਂ ਦੱਸਦਾ, ਅਤੇ ਸੀਰੀ ਵੀ ਜੱਟ ਲਈ ਜਾਨ ਵਾਰਦਾ। ਮੇਰਾ ਬਾਪੂ ਇੱਕ ਸੀਰੀ ਸੀ ਅਤੇ ਮੈਂ ਉਹਦਾ ਮੁੰਡਾ। ਮੇਰਾ ਹੱਕ ਬਣਦਾ ਕਿਸਾਨਾਂ ਦੇ ਹੱਕ ਦੇ ਵਿੱਚ ਗਾਣੇ ਲਿਖਣ ਦਾ, ਕਿਸਾਨਾਂ ਦੇ ਹੱਕ ਦੇ ਵਿੱਚ ਧਰਨੇ ਲਾਉਣ ਦਾ। ਜੱਟ ਨੂੰ ਪਤਾ ਹੁੰਦਾ ਜਾਂ ਸੀਰੀ ਨੂੰ ਪਤਾ ਹੁੰਦਾ ਕਿ ਕੋਠੇ ਦੀ ਚਾਬੀ ਕਿੱਥੇ ਪਈ ਹੈ, ਤੂਤ ਦੀ ਜੜ ਥੱਲੇ ਪਈ ਹੈ ਜਾਂ ਇੱਟ ਥੱਲੇ ਪਈ ਹੈ। ਜੱਟ ਨੂੰ ਪਤਾ ਹੁੰਦਾ ਜਾਂ ਸੀਰੀ ਨੂੰ ਪਤਾ ਹੁੰਦਾ ਕਿ ਸਾਡਾ ਕਿੰਨਾ ਗੁੜ ਘੋਲਿਆ ਹੋਇਆ। ਵੱਟਾਂ ਦੀ ਸਾਂਝ, ਪਿਆਰਾਂ ਦੀ ਸਾਂਝ। ਜਦੋਂ ਜੱਟ ਉਦਾਸ ਹੁੰਦਾ ਨਾ ਤਾਂ ਸੀਰੀ ਪੁੱਛਦਾ, ਸਰਦਾਰਾ ਅੱਜ ਉਦਾਸੀ ਕਿਹੜੀ ਗੱਲ ਦੀ ਹੈ? ਅਤੇ ਉਹ ਦੱਸਦਾ ਕਿ ਪੰਮੀ ਭੈਣ ਦਾ, ਭੋਲੀ ਭੈਣ ਦਾ ਵਿਆਹ ਕਰਨਾ ਯਾਰ, ਆੜਤੀ ਆ ਪੈਸੇ ਨਹੀਂ ਦਿੰਦਾ, ਅਤੇ ਪਹਿਲਾਂ ਆੜਤੀ ਦੇ ਬਹੁਤ ਪੈਸੇ ਦੇਣੇ ਆ। ਨਾਲੇ ਪਤਾ ਹੁੰਦਾ ਕਿ ਮੈਂ ਗਰੀਬ ਹਾਂ, ਮੇਰੇ ਕੋਲ ਕੱਖ ਨਹੀਂ, ਫਿਰ ਵੀ ਵੱਡੀ ਸਾਰੀ ਹੱਲਾਸੇਰੀ ਦੇ ਕੇ ਸੀਰੀ ਜੱਟ ਨੂੰ ਕਹਿੰਦਾ, ਸਰਦਾਰਾ ਡੋਲੀ ਨਾ ਤੇਰੇ ਨਾਲ ਖੜਿਆ, ਕਿਉਂਕਿ ਕਈ ਜਗ੍ਹਾ ਮੈਂ ਦੇਖਿਆ ਆ ਜਿਹੜਾ ਕਣਕ ਦਾ ਢੋਲ ਹੈ ਨਾ, ਇਹ ਜੱਟ ਦੇ ਖੇਤੋਂ ਆਇਆ, ਉਹਦੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਨਿਕਲੇ ਹੋਏ ਨੇ ਇਹਦੇ ਦਾਣੇ, ਆ ਗੰਢੇ, ਆ ਲਸਣ ਜੱਟ ਦੇ ਖੇਤੋਂ ਆਇਆ। ਫਿਰ ਕਿਉਂ ਨਾ ਜੱਟ ਲਈ ਧਰਨਾ ਲਾਈਏ, ਕਿਉਂ ਨਾ ਲਾਈਏ ਧਰਨਾ ਜੱਟ ਲਈ। ਦੂਜੀ ਗੱਲ ਹੋਰ ਦੱਸਦਾ, ਮੈਂ ਕਈ ਜਗ੍ਹਾ ਨਾ ਮੈਂ ਅਖਬਾਰ 'ਤੇ ਪੜ੍ਹਿਆ ਕਿ ਜੱਟ ਅਤੇ ਸੀਰੀ ਦੋਨੋਂ ਇਕੱਠੇ ਸਪਰੇ ਪੀ ਕੇ ਮਰ ਗਏ, ਕਿ ਪੜ੍ਹਿਆ ਅੱਜ ਅਖਬਾਰ, ਹਾਏ ਮੈਂ ਰੋਇਆ ਭੁੱਬਾਂ ਮਾਰ, ਹਾਏ ਮੈਂ ਪੜ੍ਹਿਆ ਅੱਜ ਅਖਬਾਰ, ਹਾਏ ਮੈਂ ਰੋਇਆ ਭੁੱਬਾਂ ਮਾਰ, ਹਾਏ ਮੈਂ ਮੌਤ ਦਾ ਕਾਰਨ ਬਣੀ ਗਰੀਬੀ, ਕਹਿ ਗਈ ਖਬਰ ਖੀਰੀ, ਖੇਤ ਦਵਾਈ ਪੀ ਕੇ ਮਰ ਗਏ ਇੱਕ ਜੱਟ ਅਤੇ ਇੱਕ ਸੀਰੀ, ਖੇਤ ਦਵਾਈ ਪੀ ਕੇ ਮਰ ਗਏ ਇੱਕ ਜੱਟ ਅਤੇ ਇੱਕ ਸੀਰੀ। ਪੜ੍ਹਨ 'ਚ ਆਇਆ ਸੀਰੀ ਸੀ ਜੱਟ ਨੂੰ ਭਾਈਆਂ ਤੋਂ ਵੱਧ ਚਾਹੁੰਦਾ, ਪੜ੍ਹਨ 'ਚ ਆਇਆ ਸੀਰੀ ਸੀ ਜੱਟ ਨੂੰ ਭਾਈਆਂ ਤੋਂ ਵੱਧ ਚਾਹੁੰਦਾ, ਹਾੜੀ ਸੋਹਣੀ ਖੇਤ 'ਚ ਮੁੜਕਾ ਰਿਹਾ ਨਾਲ ਵਹਾਉਂਦਾ, ਦੋਨੋਂ ਇਕੱਠੇ ਛੱਡ ਗਏ ਦੁਨੀਆ, ਵੇਖ ਲਵੋ ਦਲਗੀਰੀ, ਖੇਤ ਦਵਾਈ ਪੀ ਕੇ ਮਰ ਗਏ ਇੱਕ ਜੱਟ ਅਤੇ ਇੱਕ ਸੀਰੀ। ਕਿ ਉੱਚੀਆਂ ਕਾਲੀਆਂ ਵੱਡੀਆਂ ਵੱਡੀਆਂ ਭੁੱਬ ਨਿਕਲ ਗਈ ਵੇਖ ਕੇ ਗੱਡੀਆਂ, ਉੱਚੀਆਂ ਕਾਲੀਆਂ ਵੱਡੀਆਂ ਵੱਡੀਆਂ ਭੁੱਬ ਨਿਕਲ ਗਈ ਵੇਖ ਕੇ ਗੱਡੀਆਂ, ਇੰਝ ਲੱਗਦਾ ਸੀ ਸੀਨੇ ਵਿੱਚ ਕੋਈ ਜਿੱਦਾਂ ਗੋਲੀ ਵੱਜਦੀ ਰਹੀ, ਮੈਂ ਅਤੇ ਸੀਰੀ ਰੋਂਦੇ ਰਹੇ ਜਦ ਖੇਤ ਦੀ ਬੋਲੀ ਲੱਗਦੀ ਰਹੀ, ਮੈਂ ਅਤੇ ਸੀਰੀ ਰੋਂਦੇ ਰਹੇ ਜਦੋਂ ਖੇਤ ਦੀ ਬੋਲੀ ਲੱਗਦੀ ਰਹੀ। ਜੱਟ ਅਤੇ ਸੀਰੀ ਦੀ ਸਾਂਝ ਹੈ, ਕਿਸਾਨ ਜ਼ਿੰਦਾਬਾਦ, ਮਜ਼ਦੂਰ ਜ਼ਿੰਦਾਬਾਦ। ਦੱਬ ਕੇ ਸ਼ੇਅਰ ਕਰ ਦਿਓ ਅਤੇ ਉਹਨਾਂ ਦੇ ਮੂੰਹ 'ਤੇ ਚਪੇੜ ਮਾਰ ਲਈ ਜ਼ਰੂਰ ਸ਼ੇਅਰ ਕਰਿਓ। ਲਵ ਯੂ, ਜਿਉਂਦੇ ਵਰਦੇ ਰਹੋ, ਆਪਣੇ ਹੱਕਾਂ ਲਈ ਲੜਦੇ ਰਹੋ।